ਵਿਦਿਆਰਥੀਆਂ ਦੇ ਚੰਗੇ ਭਵਿੱਖ ਨੂੰ ਸਮਰਪਿਤ ਦੀ ਮਾਈਗ੍ਰੇਟਰਸ ਦੇ ਵੱਲੋਂ ਅੱਜ ਇੱਕ ਨਵੇਂ ਆਈਟੀ ਵਿੰਗ ਦਾ ਉਦਘਾਟਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ, ਸਟਾਫ ਤੇ ਕਿਸਾਨ ਯੂਨੀਅਨ ਦੇ ਆਗੂ ਸ਼ਾਮਿਲ ਹੋਏ। ਇਸ ਮੌਕੇ ਬੋਲਦਿਆਂ ਕਿਸਾਨ ਯੂਨੀਅਨ ਆਗੂਆਂ ਨੇ ਕਿਹਾ ਕਿ ਦੀ ਮਾਈਗ੍ਰੇਟਰਸ ਇੰਸਟੀਚਿਊਟ ਦਾ ਇਹ ਉਪਰਾਲਾ ਜੋ ਬਾਹਰ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਬੇਹੱਦ ਸਹਾਈ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਬੇਰੁਜ਼ਗਾਰੀ ਵਧਦੀ ਜਾ ਰਹੀ ਹੈ ਤੇ ਪੜ੍ਹੇ ਲਿਖੇ ਵਿਦਿਆਰਥੀ ਉਚੇਰੀ ਪੜ੍ਹਾਈ ਕਰਨ ਦੇ ਲਈ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿੰਨਾ ਵੱਡੀ ਪੱਧਰ ਦੇ ਉੱਤੇ ਬੇਰੁਜ਼ਗਾਰੀ ਫੈਲੀ ਹੋਈ ਹੈ, ਉਹਦੇ ਨਾਲ ਜਿੱਥੇ ਪੰਜ ਪਾਣੀਆਂ ਦੇ ਪਹਿਲਾਂ ਪੰਜ ਦਰਿਆ ਵਗਦੇ ਸੀ ਤੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਨਾਲ ਚੱਲ ਰਿਹਾ ਹੈ, ਉਦੋਂ ਮਾਂ ਪਿਓ ਵੀ ਫਿਕਰ ਕਰਦੇ ਆ, ਬੱਚੇ ਵੀ ਫਿਕਰਮੰਦ ਨੇ ਵੀ ਬੱਚਿਆਂ ਨੂੰ ਆਪਾਂ ਕਿਵੇਂ ਨਾ ਕਿਵੇਂ ਕਰਕੇ ਬਚਾਈਏ, ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੂੰ ਪੜ੍ਹਾਈਏ ਅਤੇ ਬਾਹਰ ਭੇਜੀਏ। ਇਹਦੇ ਵਿੱਚ ਬਹੁਤ ਸਾਰੇ ਬੱਚੇ ਆ ਜਿਹੜੇ ਆਈਲੈਟਸ ਕਰਦੇ ਆ, ਉਹ ਆਪਣੀ ਯੋਗਤਾ ਦੇ ਮੁਤਾਬਕ ਪੜ੍ਹ ਕੇ ਬਾਹਰਲੇ ਸੂਬਿਆਂ ਦੇ ਸਟੇਟਾਂ ਦੇ ਵਿੱਚ ਦੇਸ਼ਾਂ ਦੇ ਵਿੱਚ ਜਾਂਦੇ ਆ, ਪਰ ਅਸੀਂ ਇਹ ਵੇਖਦੇ ਹਾਂ ਕਿ ਇਹ ਨੌਕਰੀ ਕਿਉਂ ਆਈ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਸਾਡੀ ਧਰਤੀ 'ਤੇ ਮਿਲੇ, ਇੱਥੇ ਰੁਜ਼ਗਾਰ ਦੇ ਮੌਕੇ ਦਿੱਤੇ ਜਾਣ। ਅਤੇ ਮਾੜੀ ਜਿਹੀ ਆਪਾਂ ਝਾੜ ਮਾਰੀਏ ਜਿਹੜਾ ਹਿੰਦੁਸਤਾਨ ਦਾ ਆਪਣਾ ਰੇਲਵੇ ਦਾ ਮਹਿਕਮਾ, ਉਹਦੇ ਵਿੱਚ ਲਗਭਗ 2,95,000 ਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ, ਉਹ ਨਹੀਂ ਭਰੀਆਂ ਜਾ ਰਹੀਆਂ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹੀ ਹੈ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਜਿੰਨਾ ਵੀ ਇਹਨਾਂ ਦੇ ਵਿੱਚ ਬੇਰੁਜ਼ਗਾਰੀ ਦੀ ਗੱਲ ਉਹਦੇ ਵਿੱਚ ਧੱਕੀਏ, ਉਨਾ ਹੀ ਫਿਰ ਇਹ ਜਿਹੜਾ ਪੜ੍ਹ ਕੇ ਜਾਂਦਾ ਨਸ਼ਿਆਂ ਦੇ ਬੰਨੀ ਜਾਂਦੇ ਨੇ, ਜਾਂ ਫਿਰ ਆਪਣਾ ਭਵਿੱਖ ਸੁਧਾਰਨ ਦੇ ਲਈ ਮਾਂ ਪਿਓ ਇਰਾਦਾ ਕਰਦਾ ਕੋਈ ਜ਼ਮੀਨ ਦਾ ਫੁੱਟ ਵੇਚਦਾ, ਕਿਵੇਂ ਕਰਕੇ ਆਪਣਾ ਪੈਸੇ ਦਾ ਪ੍ਰਬੰਧ ਕਰਕੇ ਆਈਲੈਟਸ ਕਰਾ ਕੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਸੈੱਟ ਕਰਨ ਦੀ ਸੋਚਦਾ, ਅਤੇ ਉਹਦੇ ਵਿੱਚੋਂ ਸਾਰਾ ਕੁਛ ਨਿਕਲਿਆ ਹੋਇਆ। ਪਰ ਅਸੀਂ ਇਹਨਾਂ ਦੇ ਵਿੱਚ ਵਿਕਾਸ ਜ਼ਰੂਰ ਕਰਾਂਗੇ ਵੀ ਜਿਸ ਤਰ੍ਹਾਂ ਸਾਡੇ ਪਹਿਲਾਂ ਨੌਜਵਾਨ, ਤੁਸੀਂ ਕਨੇਡਾ ਦੀ ਧਾਰਨਾ ਆਪਣੇ ਕੋਲ ਸਾਹਮਣੇ ਪਈ ਹੈ ਕਿ 700 ਜਿਹੜਾ ਨੌਜਵਾਨ ਹੈ ਉੱਥੋਂ ਡਿਪੋਰਟ ਹੋ ਕੇ ਭਾਰਤ ਆ ਰਿਹਾ, ਬੇਸ਼ੱਕ ਉਹਨਾਂ 'ਤੇ ਵਕਤੀ ਤੌਰ ਦੇ ਉੱਤੇ ਰੋਕ ਲੱਗ ਗਈ ਹੈ, ਪਰ ਉਹਨਾਂ ਦੇ ਨਾਲ ਬਹੁਤ ਵੱਡਾ ਇੱਕ ਧੋਖਾ ਹੋਇਆ। ਅਸੀਂ ਇਹਨਾਂ ਨੂੰ ਉਹ ਕਹਿੰਦੇ ਹੁੰਦੇ ਆ ਸਿਆਣੇ ਵੀ ਆਪਦਾ ਮਨ ਨੂੰ ਸਾਹਮਣੇ ਸਿੱਟੋ, ਇਹਨਾਂ ਦਾ ਜਿਹੜਾ ਸਟਾਫ ਆ, ਇਹਨਾਂ ਦੇ ਜਿਹੜੇ ਮਾਲਕ ਆ, ਜਿਹੜੇ ਕੰਪਨੀ ਨੂੰ ਚਲਾਉਣ ਵਾਲੇ ਆ ਸਾਡੇ ਨੌਜਵਾਨ ਵੀਰ, ਅਸੀਂ ਇਹਨਾਂ ਨੂੰ ਇਹ ਬੇਨਤੀ ਕਰਾਂਗੇ ਵੀ ਇਹੋ ਜਿਹਾ ਕੋਈ ਕੰਮ ਨਿਆਤ ਨਾ ਕਰੇ ਇਹਦੇ ਨਾਲ, ਮਤਲਬ ਕੋਈ ਕਿਸੇ ਨੂੰ ਠੇਸ ਪਹੁੰਚੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਪਿੰਡਾਂ ਦੇ ਕਿਸਾਨਾਂ ਦਾ ਮਜ਼ਦੂਰਾਂ ਦਾ ਜ਼ਿੰਦਗੀ ਬਾਰੇ ਤੁਸੀਂ ਵਾਕਫ ਹੋ, ਬਹੁਤ ਮੰਦੀ ਹਾਲਤ ਹੈ ਕਿਸਾਨੀ ਦੀ ਅਤੇ ਮਜ਼ਦੂਰਾਂ ਦੀ, ਕਿਉਂ ਕਿਵੇਂ ਨਾ ਕਿਵੇਂ ਕਰਕੇ ਕੋਈ ਜੇ ਮਜ਼ਦੂਰ ਆ ਉਹ ਘਰ ਵੇਚ ਕੇ, ਜੇ ਕਿਸਾਨ ਹੈ ਉਹ ਜ਼ਮੀਨ ਵੇਚ ਕੇ, ਜਿਹੜੇ ਜੇ ਕਿਵੇਂ ਨਾ ਕਿਵੇਂ ਪਾਲਣਾ ਕਰਕੇ ਜਿਹੜਾ ਆਪਦਾ ਪ੍ਰਬੰਧ ਕਰਦਾ। ਸੋ ਇਸ ਗੱਲ ਦੇ ਵਿੱਚੋਂ ਅਸੀਂ ਇਹ ਬੇਨਤੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਦੇ ਡਟਕਾਉਂਦਾ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਉਹੋ ਜਿਹੀ ਸਟੇਜ 'ਤੇ ਨਾ ਖੜਨਾ ਪਵੇ। ਬੇਸ਼ੱਕ ਆਪਣੇ ਰਿਲੇਸ਼ਨ ਵਧੀਆ ਸਾਰਾ ਠੀਕ ਹੈ, ਪਰ ਅਸੀਂ ਤੁਹਾਡੇ ਤੋਂ ਇਹ ਉਮੀਦ ਕਰਾਂਗੇ ਵੀ ਕੱਲ੍ਹ ਨੂੰ ਆਪਾਂ ਨੂੰ ਉਹ ਸਟੇਜ 'ਤੇ ਨਾ ਮਿਲਣਾ ਪਵੇ ਵੀ ਅੱਜ ਸਾਡੇ ਬੱਚੇ ਨਾਲ ਆਹ ਕੁਛ ਹੋ ਗਿਆ ਜੀ ਆਹ ਹੋ ਗਿਆ। ਚਲੋ ਠੀਕ ਹੈ, ਉਨੀ ਕੀ ਕੋਈ ਫਰਕ ਰਹਿ ਜਾਂਦਾ, ਉਹ ਕਾਨੂੰਨ ਤੌਰ 'ਤੇ ਰਹਿ ਗਿਆ ਜਾਂ ਕੋਈ ਹੋਰ ਰਹਿ ਗਿਆ, ਉੱਥੇ ਹੁੰਦੇ ਨੇ, ਪਰ ਜਿਹੜਾ ਵੱਡੀ ਪੱਧਰ 'ਤੇ ਵਰਤਾਰਾ ਜਿਹੜਾ ਵਾਪਰ ਰਿਹਾ ਉਹ ਗੱਲਾਂ ਦੇ ਵਿੱਚੋਂ ਤੁਸੀਂ ਇਸ ਗੱਲ ਤੋਂ ਤੁਸੀਂ ਵਿਚਾਰ ਰੱਖੋਗੇ। ਅੱਜ ਸਾਡੇ ਦਾ ਮਾਈਗ੍ਰੇਟਰ ਐਜੂਕੇਸ਼ਨ ਕੰਸਲਟੈਂਟ ਵਿਖੇ ਔਸਿੰਸ ਆਈਟੀ ਕੰਪਨੀ ਦਾ ਉਦਘਾਟਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੁਆਰਾ ਕਰਵਾਇਆ ਗਿਆ ਹੈ। ਔਸਿੰਸ ਇੱਕ ਸੌਫਟਵੇਅਰ ਆਈਟੀ ਕੰਪਨੀ ਹੈ ਜੋ ਸਾਨੂੰ ਸੌਫਟਵੇਅਰ ਡਿਵੈਲਪਮੈਂਟ ਪ੍ਰਮੋਟ ਕਰਵਾਉਂਦੀ ਹੈ, ਲਾਈਕ ਦੈਟ ਸੀਰਮ ਆਲਸ ਪੀਟੀ। ਇਸ ਨਾਲ ਬੱਚਿਆਂ ਨੂੰ ਟੌਪਿਕ ਐਂਡ ਇਗਜ਼ਾਮ ਦੀ ਤਿਆਰੀ ਵਿੱਚ ਬਹੁਤ ਹੀ ਜ਼ਿਆਦਾ ਮਦਦ ਮਿਲਦੀ ਹੈ। ਇਸ ਤੋਂ ਇਲਾਵਾ ਇਸ ਕੰਪਨੀ ਦੁਆਰਾ ਜੋ ਕਿ ਆਪਾਂ ਕੰਸਲਟੈਂਸੀ ਵਿੱਚ ਬਹੁਤ ਹੀ ਜ਼ਿਆਦਾ ਫਾਸਟ ਐਂਡ ਮਤਲਬ ਖੇਤਰ ਵਿੱਚ ਬਹੁਤ ਹੀ ਡਿਵੈਲਪਮੈਂਟ ਕੀਤੀ ਹੈ। ਸੋ ਆਈ ਰਿਕੁਐਸਟ ਟੂ ਐਵਰੀ ਵਨ, ਪਲੀਜ਼ ਵਿਜ਼ਿਟ ਐਂਡ ਮੇਕ ਟੂ ਯੂਅਰ ਕਰੀਅਰ ਸਕਸੈਸ। ਰਾਮਪੁਰਾ ਫੂਲ ਤੋਂ ਜਸਵੀਰ ਔਲਖ ਦੀ ਰਿਪੋਰਟ, NC7 ਨਿਊਜ਼।